ਹੇ ਗਾਇਸ, ਵੈਲਕਮ ਟੂ ਮਾਈ ਅਨਦਰ ਵਲੌਗ। ਅਤੇ ਗਾਇਸ, ਅੱਜ ਹੈਗੇ ਆ 10 ਤਰੀਕ, ਅਤੇ ਅੱਜ ਸਾਡੇ ਪਿੰਡ ਵਿੱਚ ਨਗਰ ਕੀਰਤਨ ਆ, ਜੋ ਕਿ ਹਰ ਸਾਲ ਨਿਕਲਦਾ ਅਤੇ ਅਲੱਗ ਅਲੱਗ ਪਿੰਡਾਂ ਵਿੱਚ ਘੁੰਮਦਾ ਆ। ਅਤੇ ਹੁਣ ਟਾਈਮ 7:10 ਹੋ ਗਿਆ, ਅਤੇ ਹੁਣ ਅਸੀਂ ਸਾਰੇ ਜਣੇ ਤਿਆਰ ਆ। ਸੋ ਕਵੀ ਵੀ ਸਾਡੇ ਨਾਲ ਚੱਲਾ ਆ। 29ਵਾਂ ਨੰਬਰ ਲੱਗ ਗਿਆ ਟਰਾਲੀ ਦਾ। ਪਹਿਲਾਂ ਨੰਬਰ ਲੱਗਦੇ ਹੁੰਦੇ ਆ, ਫਿਰ ਬਾਅਦ ਚੋਂ ਲਾਈਨ ਵਾਈਜ਼ ਟਰਾਲੀਆਂ ਜਾਣੀਆਂ ਆ, ਅਤੇ ਫਿਰ ਸਾਰੇ ਪਿੰਡ ਦਰਸ਼ਨ ਉੱਥੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ ਆ। ਫਿਰ ਨਾਲੇ ਤੁਹਾਨੂੰ ਵਲੌਗ ਵਿੱਚ ਵੀ ਜ਼ਰੂਰ ਦਿਖਾਓਗੇ, ਅਤੇ ਤੁਸੀਂ ਵਲੌਗ ਨਾਲ ਬਣੇ ਰਹੋ ਅਤੇ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅਤੇ ਗਾਇਸ, ਹੁਣ ਟਾਈਮ ਹੋ ਚੁੱਕਾ 7:50, ਟਰਾਲੀ ਆ ਚੁੱਕੀ ਆ, ਅਤੇ ਹੁਣ ਅਸੀਂ ਚੱਲੇ ਆ। ਚਲੋ, ਸਾਡੇ ਸਾਰੇ ਗਲੀ ਆ, ਤਾਂ ਮੰਮੀ ਪਾਪਾ ਵੀ ਆਉਂਦੇ ਆ। ਗਾਇਸ, ਹੁਣ ਅਸੀਂ ਬੈਠ ਚੁੱਕੇ ਆ, ਸੋਲੇ ਕਾਫੀ ਸੰਗਤਾਂ ਨੇ ਆਉਣਾ।
ਜਾਂਦਾ ਆ ਤੇ ਜਿੱਥੋਂ ਫਿਰ ਬੱਸ ਸ਼ੁਰੂ ਹੁੰਦਾ ਬਾਅਦ 'ਚ ਉੱਥੇ ਹੀ ਬੱਸ ਲਾਸਟ 'ਤੇ ਲੈ ਕੇ ਜਾਣਾ ਆ ਅਤੇ ਅਲੱਗ ਅਲੱਗ ਪਿੰਡ ਵਿੱਚ ਜਾਂਦੇ ਤਾਂ ਲੋਕ ਬਹੁਤ ਸੇਵਾ ਕਰਦੇ ਆ ਅਤੇ ਤੁਸੀਂ ਵਲੋਗ ਨਾਲ ਬਣ ਰਹੇ ਹੋ ਜਾਂ ਵਲੋਗ ਵਧੀਆ ਲੱਗਾ ਵਲੋਗ ਨੂੰ ਲਾਈਕ ਵੀ ਕਰਿਓ ਅਤੇ ਸਾਡੇ ਚੈਨਲ ਹਰਮੰਦਰ ਸਾਨੂੰ ਉਹਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਗਾਇਜ਼ ਹੁਣ ਆਲ ਗੁਰਦੁਆਰਾ ਸਾਹਿਬ ਪਹੁੰਚੇ ਆ ਹੁਣ ਇੱਥੇ ਇੱਥੇ ਥੱਲੇ ਰਹਿਣਾ ਸਾਰੇ ਟਰਾਲੇ ਨਿਕਲਦੇ ਆ ਫਿਰ ਲੈ ਇੱਥੇ ਫਿਰ ਬਾਅਦ 'ਚ ਗਾਂਹ ਚੱਲਾਂਗੇ। ਅਤੇ ਗਾਇਜ਼ ਕਿੰਨੀ ਆ ਪਿੱਛੋਂ ਲਾਈਨ ਵਾਈਜ਼ ਚੱਲਦੀ ਆ ਸੋ ਕਾਫੀ ਕਿੰਨੀ ਸੰਗਤ ਬਾਹਰ ਵੀ ਆ। ਚਲੋ
ਬੈਠ ਸੀਗਾ, ਧੁੱਪ ਥੋੜ੍ਹੀ ਘੱਟ ਗਈ ਆ ਅਤੇ ਹਵਾ ਫਿਰ ਆਉਂਦੀ ਜਾਂਦੀ ਆ, ਠੀਕ ਆ। ਅਤੇ ਫਿਰ ਹੁਣ ਕਾਫੀ ਪਿੰਡਾਂ ਵਿੱਚ ਘੁੰਮਦੇ, ਹਲੇ ਹੋਰ ਪਿੰਡਾਂ ਵਿੱਚ ਜਾਣਾ, ਹਲੇ ਹੁਣ ਅਸੀਂ ਪਹਿਲਾਂ ਪੱਬ ਮਾਇਆ, ਫਿਰ ਹਲੇ ਗਾਂਹ ਹੋਰ ਗੁਰਦੁਆਰਾ ਸਾਹਿਬ ਜਾਊਗੇ। ਜਿਹੜੇ ਜਿਹੜੇ ਰਾਹ ਵਿੱਚ ਜਾਊਗੇ ਅਤੇ ਉਹ ਫਿਰ ਪ੍ਰਸ਼ਾਦ ਵਰਤਾ ਦਿੰਦੇ ਆ, ਕਾਫੀ ਸੰਗਤਾਂ ਹੁੰਦੀਆਂ ਆ, ਤੁਸੀਂ ਵਲੌਗ ਨਾ ਬਣੇ ਰਹੋ। ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਚੁੱਕੇ ਤੇ ਪ੍ਰਸ਼ਾਦਾ ਵੀ ਛਕ ਚੁੱਕੇ ਆ, ਹੁਣ ਫੇਰ ਟਰਾਲੀਆਂ ਜਾਣ ਵਾਲੀ ਆ, ਅੱਧੇ ਟਰਾਲੀਆਂ ਗਾਂ ਜਾ ਚੁੱਕੀ ਆ, ਹੁਣ ਅਗਲੇ ਅੱਧੀਆਂ ਪਿੱਛੇ ਆਉਣੀਆਂ, ਹੁਣ ਅਸੀਂ ਫੇਰ ਜਾਂਦੇ ਬਾਕੀ ਕੁਛ। ਅਸੀਂ ਫਿਰ ਟਰਾਲੀ 'ਚ ਬਹਿ ਗਏ ਆ, ਹਲੇ ਅੱਧੀ ਸੰਗਤਾਂ ਨੇ ਲੰਗਰ ਖਾ ਕੇ ਲੰਗਰ ਛੱਕ ਕੇ ਆਉਂਦੇ ਪਏ ਅਤੇ ਨਾਲ ਨਾਲ ਆਪਣੇ ਆਪਣੇ ਟਰਾਲੀਆਂ ਵਿੱਚ ਬੈਠੇ ਜਾਂਦੇ ਆ, ਨੰਬਰ ਵਾਈਜ਼ ਟਰਾਲੀ ਲੱਗੀ ਹੋਈ ਆ ਨੰਬਰ ਦੇ ਹਿਸਾਬ ਨਾਲ।
ਸਾਢੇ 7:30 ਹੋ ਚੁੱਕੇ ਆ ਤੇ ਹੁਣ ਅਸੀਂ ਗੁਰਦੁਆਰਾ ਸਾਹਿਬ ਪਹੁੰਚਣ ਲੱਗੇ ਆ। ਅੰਦਰ ਲੰਗਰ ਖਾ ਰਿਹਾ ਤੇ ਅੰਦਰ ਕਾਫੀ ਰਸ਼ ਹੋ ਗਿਆ ਸੀ, ਸੋ ਇੱਥੇ ਬਾਹਰ ਵੀ ਦਰਿਆ ਵਿਛਾਤੀਆਂ। ਤੇ ਗਾਈਜ਼ ਹੁਣ ਅਸੀਂ ਘਰ ਪਹੁੰਚ ਚੁੱਕੇ ਹਾਂ। ਤੁਹਾਨੂੰ ਸਾਡਾ ਅੱਜ ਦਾ ਵਲੌਗ ਵਧੀਆ ਲੱਗਾ ਤੇ ਇਸ ਵਲੌਗ ਨੂੰ ਲਾਈਕ ਜ਼ਰੂਰ ਕਰਿਓ ਤੇ ਸਾਡੇ ਚੈਨਲ ਹਰਮਨ ਨਾਲ ਤੁਹਾਨੂੰ ਉਹਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਮਿਲਦੇ ਹਾਂ ਨੈਕਸਟ ਵਲੌਗ 'ਚ, ਬਾਏ।